ਉਹ ਕੱਲ ਦੋ ਪੰਗੇ ਇਕੱਠੇ ਬੈਠੇ ਸੀ ਕਿ ਸਰਹੰਦ ਦੇ ਉਹਦਾ ਹਾਂ ਉਹ ਡੀਐਸਪੀ ਘਰ ਆ ਕੇ ਹਾਂ ਮਾਫੀ ਅਸੀਂ ਲੁਧਿਆਣਾ ਮਾਫੀ ਮੰਗਿਆ ਉਹ ਚਾਰ ਬੰਦੇ ਜਿਹੜੇ ਵੀ ਸਸਪੈਂਡ ਕਰਾਏ ਸੀ ਉਹ ਮੈਨੂੰ ਤੇਰਾ ਕੱਲ ਹੀ ਆਣਾ ਸੀ ਹਾਂ ਉਹ ਫਤਿਹਗੜ੍ਹ ਦਾ ਪਤਾ ਲੱਗ ਗਿਆ ਇਹਨਾਂ ਦੇ ਪੁਲਿਸ ਦੇ ਜਿਹੜੇ ਆਫੀਸਰ ਸੀ ਬੁਲਾ ਲਏ ਆਪਾਂ ਜਾਂਦੇ ਵੀ ਚਲੋ ਸਰਕਾਰ ਵੀ ਆਪਣੀ ਵੀ ਮਸਲੇ ਨੂੰ ਖਰਾਬ ਕਰਨ ਦੀ ਜਾਏ ਪਹਿਲਾਂ ਇੱਕ ਪਿੰਡ ਵਾਲਿਆਂ ਵੱਲੋਂ ਤਾਂ ਐਫ ਆਈ ਆਰ ਹੋ ਗਏ ਨਾ ਘੱਟੋ ਘੱਟ ਜਿਹੜੀ ਕਬਰਾਂ ਦੀ ਬੇਅਦਬੀ ਹੋਈ ਹੈ ਉਹ 'ਚ ਜਿਹੜਾ ਬੱਗੋਵੜ ਦਾ ਈਓ ਹੈ ਤੇ ਰੈਂਟ ਕਲੈਕਟਰ ਹੈ ਉਹ ਤੇ ਜਿਹਨੇ ਬੰਦਿਆਂ ਨੇ ਮਾਈਨਿੰਗ ਕੀਤੀ ਘੱਟੋ ਘੱਟ ਪਹਿਲੀ ਐਫ ਆਈ ਆਰ ਤਾਂ ਹੋਵੇ ਉਸ ਤੋਂ ਬਾਅਦ ਜਦੋਂ ਇਨਕੁਆਇਰੀ ਚੱਲੂਗੀ ਫਿਰ ਜਿਹੜਾ ਕਸੂਰਵਾਰ ਹੋਊਗਾ ਉਹਨੂੰ ਫੜ ਠੀਕ ਹੈ ਨਹੀਂ ਇਹ ਮੈਸੇਜ ਜਿਹੜਾ ਫਿਰ ਅੱਗੇ ਅੱਗੇ ਗੱਲਾਂ ਦੇ ਜਿਹੜਾ ਹੈ ਉਹ ਬੜੀ ਤੇਜ਼ੀ ਨਾਲ ਜਾ ਰਿਹਾ दूजी गल मैं एसटीओ माइनिंग कल ही बुला रहा था वो सारी मिनती लै गया ठीक है हुण जिहड़ी तुहाडी गल हैगी है जी जिहड़े पिंड वाले हैगे आ एक एप्लीकेशन एस एच ओ साहब नूं देण जिहड़ी जो तुसीं कहे वी आ कारवाई करन लई एस एच ओ साहब जिहड़ा अगे रूलां नियम अनुसार उत्ते कारवाई करनगे एक दूजी फ्रॉम डीसी ऑफिस जो सिंस ए इशू रिलेटिड टू वक्फ बोर्ड है बिल्कुल ठीक है असीं आम तौर ते इंटरफेयर नहीं करते बट जदों लॉ एंड ऑर्डर सिचुएशन हुंदी है फिर सानूं आउणा पैंदा सो इस करके असीं इत्थे कम रुकवाया लीगली स्पीकिंग ਉਦਾਂ ਮੈਂ ਨਹੀਂ ਰੁਕਵਾ ਸਕਦਾ ਪਰ ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਕੰਮ ਰੁਕਵਾਤਾ ਦੇਖੋ ਪਹਿਲਾਂ ਤਾਂ ਦੂਜੀ ਗੱਲ ਇਹ ਵੀ ਵਕਫ ਬੋਰਡ ਨੂੰ ਆਪ ਆਉਣਾ ਚਾਹੀਦਾ ਸੀ ਤੇ ਉਹ ਮੈਂ ਮੇਰੀ ਕੰਪਲੀਟ ਕਰ ਸੋ ਹੁਣ ਅਸੀਂ ਜੀ ਵਕਫ ਬੋਰਡ ਦੇ ਚੇਅਰਮੈਨ ਸਾਹਿਬ ਤੇ ਸੀਓ ਸਾਹਿਬ ਨੂੰ ਅਫੀਸ਼ੀਅਲੀ ਜਿਹੜੀ ਹੈ ਉਹ ਚਿੱਠੀ ਕੱਢ ਰਹੇ ਹਾਂ ਰੈਦਰ ਤੁਸੀਂ ਮੰਨ ਕੇ ਚੱਲੋ ਵੀ 5-7 ਮਿੰਟ ਚਲੇ ਜਾਏਗੀ ਅਸੀਂ ਕੱਲ੍ਹ ਹੀ ਬਣਾ ਲਿਆ ਸੀ ਸਾਰਾ ਮੈਟਰ ਕਿ ਜੀ ਇੱਦਾਂ ਇੱਦਾਂ ਆਹ ਜਗ੍ਹਾ ਜੋ ਮਿਸਟਰ ਕੋਈ ਸੁਖਦੇਵ ਸਿੰਘ ਹੈ ਜਿਨ੍ਹਾਂ ਨੂੰ ਦਿੱਤੀ ਗਈ ਉਹਦੀ ਅਸੀਂ ਕਾਪੀਜ਼ ਵਗੈਰਾ ਕੱਲ੍ਹ ਮੈਂ ਲੈ ਗਿਆ ਸੀ ਇੱਥੋਂ ਠੀਕ ਹੈ ਕਿ ਉਹਨਾਂ ਵੱਲੋਂ ਦਿੱਤੀ ਗਈ ਹੈ ਐਂਡ ਉਹਨਾਂ ਨੇ ਜਦੋਂ ਇੱਥੋਂ ਇੱਦਾਂ ਮਿੱਟੀ ਜਿਹੜੀ ਆ ਕੱਢੀ ਤੇ ਇੱਥੋਂ ਕਲੀਅਰ ਹੋ ਗਿਆ ਵੀ ਇੱਥੇ ਪੁਰਾਣਾ ਕਬਰਸਤਾਨ ਸੀਗਾ ਸੋ ਇਸ ਵਾਸਤੇ ਵਕਫ ਬੋਰਡ ਜਿਹੜਾ ਹੈਗਾ ਇਮੀਡੀਏਟਲੀ ਜਿਹੜਾ ਇੱਥੇ ਕਾਰਵਾਈ ਨਹੀਂ ਦੇਖੋ ਜਿਹੜਾ ਐਨਓਸੀ ਜਦੋਂ ਵੀ ਦਿੰਦੇ ਆ ਆਪਾਂ ਜਾਂ ਮਾਈਨਿੰਗ ਕਰਦੇ ਆ ਉਹਦੇ ਮਾਪਦੰਡ ਤੈਅ ਕੀਤੇ ਜਾਂਦੇ ਵੀ ਮਾਈਨਿੰਗ ਕਿੰਨੇ ਸੈਂਟੀਮੀਟਰ ਹੋਏਗੀ ਕਿੰਨੀ ਜਗ੍ਹਾ ਦੇ ਵਿੱਚ ਹੋਏਗੀ ਹੁਣ ਅਗਰ ਇਹ ਕਬਰਸਤਾਨ ਇੱਕ ਬੜਾ ਪਿੰਡ ਹੈ ਤੇ ਪੁਰਾਣਾ ਕਬਰਸਤਾਨ ਹੈ ਤੇ ਇਹ ਈਓ ਦੀ ਰੈਂਟ ਕਲੈਕਟਰ ਦੀ ਆ ਉੱਥੇ ਜਿਹੜਾ ਲੀਜ਼ ਅਫਸਰ ਬੈਠਾ ਉਹ ਬਕਾਇਦਾ ਇੱਥੇ ਆਉਂਦਾ ਵਿਜ਼ਿਟ ਦੇ ਉੱਤੇ ਤੇ ਉਹਦੀ ਡਿਊਟੀ ਬਣਦੀ ਸੀ ਕਿ ਵਿਜ਼ਿਟ ਤੇ ਆਇਆ ਤੇ ਉਹ ਦੇਖਦਾ ਕਿ ਵੀ ਇਹ ਕਬਰਸਤਾਨ ਕਿਸ ਹਾਲਤ ਦੇ ਵਿੱਚ ਸੀਗਾ ਵੀ ਥੱਲੇ ਕਬਰਾਂ ਵੀ ਹੋਣਗੀਆਂ ਉਹਨਾਂ ਨੇ ਤਾਂ ਬਸ ਇਹ ਕਿ ਵੀ ਚੱਕ ਕੇ ਆਪਾਂ ਪੜਾ ਦੇ ਦਈਏ ਘੱਟੋ ਘੱਟ ਇਹ ਵਕਫ ਬੋਰਡ ਦੀ ਹੀ ਕਿਤੇ ਨਾ ਕਿਤੇ ਗਲਤੀ ਹੈ ਸੋ ਵਕਫ ਬੋਰਡ ਜਿਹੜਾ ਇੱਥੇ ਕਾਰਵਾਈ ਕਰੇਗਾ ਜੇ ਅਸੀਂ ਅਫੀਸ਼ੀਅਲ ਦੇਖੋ ਫਿਲਹਾਲ ਤਾਂ ਅਸੀਂ ਚਾਹੁੰਦੇ ਦੇਖੋ ਪੂਰੇ ਪੰਜਾਬ ਦੇ ਮੁਸਲਮਾਨਾਂ ਦੇ ਮਸਲਾ ਤੇਜ਼ੀ ਨਾਲ ਤੂਲ ਫਾੜ ਲਓ ਠੀਕ ਹੈ ਨਾ ਜੀ ਲਾਅ ਐਂਡ ਆਰਡਰ ਅਗਰ ਪੰਜਾਬ 'ਚ ਖਰਾਬ ਹੋਇਆ ਉਹਦੀ ਜ਼ਿੰਮੇਵਾਰੀ ਡਿਪਟੀ ਕਮਿਸ਼ਨਰ ਬਰਨਾਲੇ ਦੀ ਹੋਊਗੀ ਜਾਂ ਐਸ ਐਸ ਪੀ ਮੇਰੀ ਗੱਲ ਸੁਣ ਮੈਂ ਤੂੜ ਸਾਹਿਬ ਨਾਲ ਵੀ ਗੱਲ ਕੀਤੀ ਮੇਰੀ ਬਾਈ ਅਸੀਂ ਸਰਕਾਰ 'ਚ ਜ਼ਰੂਰ ਹਾਂ ਲੇਕਿਨ ਸਰਕਾਰ ਦੇ ਗੁਲਾਮ ਨਹੀਂ ਹੈਗੇ ਅਸੀਂ ਅਗਰ ਸਾਡੀ ਕੌਮ ਨਾਲ ਧੋਖਾ ਹੋਊਗਾ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਬਸ ਸਾਹਿਬ ਤੁਹਾਨੂੰ ਮੈਂ ਦੱਸ ਰਿਹਾ ਸਾਰੇ ਹਾਈਵੇ ਜੁੰਮੇ ਦੀ ਨਮਾਜ਼ ਤੋਂ ਬਾਅਦ ਬੰਦ ਹੋ ਜਾਣਾ ਜਾਂ ਤਾਂ ਐਫ ਆਈ ਆਰ ਹੋਊਗੀ 15 ਮਿੰਟ 'ਚ ਜੇ ਐਫ ਆਈ ਆਰ ਨਹੀਂ ਹੁੰਦੀ ਅਫਸਰ ਬਦਲੋ ਬੰਦਾ ਦੂਜਾ ਲਿਆਓ ਜਿਹੜਾ ਬੰਦਾ ਇਸ ਕਰਕੇ 3 ਦਿਨ ਤੋਂ ਬੈਠੇ ਹੋ ਤੁਸੀਂ ਕੀ ਗੱਲ ਹੋ ਗਈ 3 ਦਿਨ ਤੋਂ ਪਰਚਾ ਕਦੇ ਨਹੀਂ ਦਿੱਤਾ ਪਤਾ ਤਾਂ ਲੱਗੇ ਨਾ ਕੱਲ ਹੀ ਲਈ ਸਰ ਨਹੀਂ ਕਿਉਂ ਕਿਉਂ ਰਾਤ ਨੂੰ ਪਰਚਾ ਮੁਕਦਮਾ ਦਰਜ ਨਹੀਂ ਹੋਇਆ ਕੱਲ ਹੀ ਲਈ ਸੀ ਇਹ ਫਿਰ ਕੱਲ ਹੀ ਪਰਚਾ ਦਰਜ ਹੋਣਾ ਚਾਹੀਦਾ ਸੀ ਹਾਂ ਪਜਾ ਪਤਾ ਤਾਂ ਲੱਗੇ ਨਾ ਬਸ ਪਜਾ ਦਾ ਪਤਾ ਕਿਹਨੂੰ ਬਚਾਉਣਾ ਚਾਹੁੰਦੇ ਹੋ ਤੁਸੀਂ ਕੀ ਗੱਲ ਹੋ ਗਈ ਕਿ ਤੁਸੀਂ ਮੁਕਦਮਾ ਨਹੀਂ ਦਰਜ ਕਰਦੇ ਦੇਖੋ ਜੇ ਤਾਂ ਪਰਚਾ ਹੋ ਜਾਂਦਾ ਠੀਕ ਹੈ ਨਹੀਂ ਤਾਂ ਮੈਂ ਹੁਣ ਇੱਥੋਂ ਹੀ ਲਾਈਵ ਹੋ ਕੇ ਪੂਰੇ ਪੰਜਾਬ ਦੇ ਮੁਸਲਮਾਨਾਂ ਨੂੰ ਕਹਾਂਗਾ ਸਾਰੇ ਹਾਈਵੇ ਬੰਦ ਕਰ ਦਿਓ ਔਰ ਫਿਰ ਤੁਸੀਂ ਦੋਨੋਂ ਬੰਦੇ ਜਵਾਬ ਦੇਵੋਗੇ ਸੀਐਮ ਸਾਹਿਬ ਦੇ ਸਾਹਮਣੇ ਤੁਹਾਨੂੰ ਮੈਂ ਸਭ ਆਪਣੀ ਕੌਮ ਦੇ ਸਾਹਮਣੇ ਕਹਿ ਰਿਹਾ ਗੱਲ ਕੱਲ ਨੂੰ ਇੱਥੇ ਮਨੋਰਟੀ ਡਿਪਾਰਟਮੈਂਟ ਦਾ ਚੇਅਰਮੈਨ ਆਇਆ ਉਹ ਵਿਚਾਰਾ ਰੋਣ ਲੱਗ ਪਿਆ ਉਹਦੇ ਆਸੂਆਂ ਦੀ ਵੀ ਕਦਰ ਨਾ ਕੀਤੀ ਹੈ ਜੀ ਉਸ ਤੋਂ ਬਾਅਦ ਮੁਕਦਮਾ ਨਹੀਂ ਦਰਜ ਹੋਇਆ ਤੂਰ ਸਾਹਿਬ ਨੇ ਮੇਰੀ ਸਵੇਰੇ ਗੱਲ ਹੋਈ ਉਹ ਕਹਿੰਦੇ ਅਸੀਂ ਕਰ ਰਹੇ ਹਾਂ ਉਹ ਇਹ ਨਹੀਂ ਪਤਾ ਮੌਕੇ ਦਾ ਇੱਥੇ ਡੀਐਸਪੀ ਕੋਈ ਨਹੀਂ ਆਇਆ ਅਜੇ ਤੱਕ ਇਹ ਫਿਰ ਮਾਮਲਾ ਖਰਾਬ ਹੋ ਜਾਊਗਾ ਤੁਹਾਨੂੰ ਮੈਂ ਦੱਸ ਰਿਹਾ ਹਾਂ ਪਰਚਾ ਦਰਜ ਕਰਨਾ ਪਊਗਾ ਲਿਖਵਾ ਦਰਖਾਸਤ ਕਿਦੋਂ ਇੱਥੇ ਲਿਖੋ ਤੁਸੀਂ ਨਹੀਂ ਇੱਕ ਦਰਖਾਸਤ ਦਿੱਤੀ ਹੋਈ ਵੈਸੇ ਇੱਥੇ ਲਿਖਵਾਓ ਪਿੰਡ ਵਾਲਿਆਂ ਨੂੰ ਬੁਲਾਓ ਜੀ ਦਿੱਤੀ ਨਹੀਂ ਦਿੱਤੀ ਮੈਂ ਦਰਖਾਸਤ ਦਿੱਤੀ ਆ ਦਿੱਤੀ ਹੈ ਕਿੰਨਾ ਕੁਛ ਤਾਂ ਹੋਇਆ ਚੁੱਪ ਚੁੱਪ ਮੇਰੇ ਚੁੱਪ ਪਿੰਡ ਵਾਲਾ ਬੁਲਾਓ ਜਿਹੜੇ ਲੋਕਲ ਮੁਸਲਮਾਨ ਹੈ ਇੱਕ ਬੰਦੇ ਵੱਲੋਂ ਦਰਖਾਸਤ ਦਿਓ ਕਿ ਇੱਦਾਂ ਸਾਡਾ ਇਹ ਕਬਰਸਤਾਨ ਹੈ ਪਹਿਲਾਂ ਤਾਂ ਗੈਰ ਤਰੀਕੇ ਦੇ ਨਾਲ ਇਹ ਵਕਫ ਬੋਰਡ ਨੇ ਅਲਾਟ ਕਰਤਾ ਅਲਾਟ ਅਗਰ ਕਰ ਵੀ ਦਿੱਤਾ ਸੀ ਤੇ ਉਹਦੀ ਮਾਈਨਿੰਗ ਦੀ ਐਨਓਸੀ ਨਹੀਂ ਦੇਣੀ ਚਾਹੀਦੀ ਸੀ ਜਿਹਨਾਂ ਬੰਦਿਆਂ ਨੇ ਕਬਰ ਦੀ ਬੇਅਦਬੀ ਕੀਤੀ ਹੈ ਉਹਦੇ 'ਚ ਵਕਫ ਬੋਰਡ ਦਾ ਸਟੇਟ ਅਫਸਰ ਵੀ ਸ਼ਾਮਲ ਹੈ ਜਿਹੜੇ ਅਫਸਰਸ ਨੇ ਉਹਨੂੰ ਅਲਾਟ ਕੀਤਾ ਉਹ ਵੀ ਸ਼ਾਮਲ ਨੇ ਆ ਮੁਸਲਮਾਨਾਂ ਦੀਆਂ ਹੱਡੀਆਂ ਫਿਰ ਰਹੀਆਂ ਬਾਹਰ ਕੀ ਸਮਝੋ ਹੁਣ ਸਾਡੇ ਬਜ਼ੁਰਗਾਂ ਨੇ ਇਸ ਲਈ ਤਾਂ ਕੁਰਬਾਨੀ ਨਹੀਂ ਦਿੱਤੀ ਮੁਲਕ ਲਈ ਵੀ ਕੱਲ੍ਹ ਨੂੰ ਸਾਡੀਆਂ ਹੱਡੀਆਂ ਵੀ ਰੋਲਦੇ ਨੇ
ਜਿਹੜੇ ਜਿਹੜੇ ਬੰਦਿਆਂ ਤੇ ਬਣਦਾ ਜੋ ਦਫਾ ਬੇਅਦਬੀ ਦੀ ਬਣਦੀ ਹੈ ਉਹ ਲਾਓ ਇਨਕੁਆਇਰੀ ਕਰਾਵਾਂਗੇ ਅੱਛੇ ਅਫਸਰ ਤੋਂ ਅਸੀਂ ਕਿਸੇ ਨਾਲ ਧੱਕਾ ਵੀ ਨਹੀਂ ਕਰਨ ਲੱਗੇ ਮੇਰੀ ਗੱਲ ਸੁਣੋ ਨਾ ਅਸੀਂ ਜ਼ਿਮੀਦਾਰ ਨਾਲ ਧੱਕਾ ਕਰਨ ਲੱਗੇ ਨਾ ਵਕਫ ਬੋਰਡ ਨਾਲ ਧੱਕਾ ਕਰਨ ਲੱਗੇ ਜਿਹਦਾ ਕਸੂਰ ਬਣਦਾ ਹੋਊਗਾ ਉਹਦੇ ਖਿਲਾਫ਼ ਬਾਅਦ ਚੋਂ ਅਗਲੀ ਕਾਰਵਾਈ ਜਿਹੜੀ ਹੈ ਕਰਾਂਗੇ ਪਰਚਾ ਤਾਂ ਦਰਜ ਕਰੋ ਘੱਟੋ ਘੱਟ ਤੁਸੀਂ ਲਿਆਓ ਜੀ ਬੁਲਾਓ ਬੰਦਾ ਬੁਲਾਓ ਕਿਹੜਾ ਬੰਦਾ ਬੈਠ ਜਾਓ ਬਈ ਆਜੋ ਬੈਠ ਜਾਓ ਬਈ ਪਾਸ ਬੈਠੋ ਜੀ ਬੈਠੋ ਬੰਦਾ ਹਲੇ ਬੈਠੋ ਕਿਹੜਾ ਬੰਦਾ ਬੰਦਾ ਬੋਲੋ ਕੌਣ ਪਿੰਡ ਵਾਲਾ ਸਟ੍ਰੀਮ ਜੀ ਆ ਲਿਖਵਾਓ ਨਾਲ ਬੈਠੋ ਸਾਰੇ ਕੋਈ ਸਾਰੇ ਜਿਹੜਾ ਵੀ ਬਰਨਾਲੇ ਦਾ ਭਾਈਚਾਰਾ ਹੋਣਾ ਜਿੱਥੇ ਸਾਡੀ ਡਿਊਟੀ ਲੱਗੂ ਸਾਰਾ ਭਾਈਚਾਰਾ ਉੱਥੇ ਹਾਜ਼ਰ ਕਰਾਂਗੇ ਉਹ ਬੈਠੋ ਵੀ ਹਲੇ ਉਹਦੇ ਨਾਲ ਮੁੰਡਾ बैठिए बंदा चार लैंदा ना की होना ना लिखा बंदा ने किया अस्सलाम वालेकुम। आप लोग जैसा कि जान रहे हैं कि दो दिन से पंजाब के जिला बरनाला में कब्रिस्तान का मसला चल रहा है, तो आज मैं मौके पे हूँ और अभी आपने भाई उस्मान जो है हमारे शाहीमान साहब उनको लाइव देखा तो अफसरों से गुफ्तगु भी देख ली और मैं आपको वो कब्रिस्तान दिखाता हूँ। ये वो कब्रिस्तान है और हमने जो आंखों से देखा है, यानी कि मैं ये कहूँ कि जमीनी सतह से मुश्किल से 3 फुट के नीचे जो है 4 फुट पे हड्डियां नजर आ रही हैं। अगर मैं अभी आपको लाइव दिखाऊं तो मुझे बड़ा अफसोस हो रहा है, इसलिए मैं वहां तक ले जा नहीं सकता। ये दूर से जो एक पेड़ दिख रहा है उसके नीचे की जो जितनी पट्टी है ना पूरी, आपको मैं बताऊं कि 2 से 3 फुट के बाद जो है वो आपको हड्डियां नजर आ जाएंगी। अभी चलिए उस्मान भाई लाइव है, मैं आपको सुना तमाम साथी तशरीफ रखो और सब तो पहला गुरु श्री करो जी इस कब्रिस्तान च जिन्हों की खबर की गैदरी हुई है उन्होंने भी मकसद जी सूर्य पात्र और तीन बार गुरुला शरीफ बनने वो भी पढ़ो दुआ करो कि जेड़ा कुरान शरीफ पढ़िया है अल्लाह ताला अपने प्यारे नबी हज़रत मुहम्मद सल्लल्लाहु अलैहि वसल्लम और तमाम रसूलों और नबियों के सदके और तमाम सहाबा इकराम ताबीन तबे ताबीन बुजुर्गों ने दीन दे सदके इस कब्रिस्तान च जेड़े भी लोग मदफून ने अल्लाह ताला उन्हां दी रूहां नूं मगफरत फरमाए और उन्हां दे बचाव नूं बुलंद फरमाए। असीं इस वेले पंजाब दे जिला बरनाला दे पिंड रायसल दे विच और मैं अपने पंजाब के नवे मुख्यमंत्री सरदार चरणजीत सिंह जी चन्नी जी नूं कहना चाहुंदा सोशल मीडिया के जरिए तो सानूं बड़ी खुशी होई कि एक आम आदमी मुख्यमंत्री बनिया और पंजाबी मुसलमानों नाल पिछले 4 दहाकों तों धक्का हो रहा है, सारा पंजाब खुश सी कि एक बहुत आम आदमी मुख्यमंत्री बनिया। लेकिन मैं देख रहा पिछले 4 साल तो साड़ी कौम के नाल धक्केबाजी उदा ही हो रही है जिदा पहला तो होंगी आई। अज मैं इतने पहुंचे पिछले 4 दिन तो इतने मुसलमान बैठे ने और अजे तक कोई मुकदमा दर्ज नहीं हुआ। ये बड़े ही दुख की गल है कि पंजाब वक्फ बोर्ड के अफसरान ने इस कब्रिस्तान लीज से देता, चलो लीज से देना कोई बड़ी बात नहीं, अक्सर प्रॉपर्टियां लीज से जाती हैं ताकि आमदनी होंगी है, लेकिन की माइनिंग करने तो पहला
जो सैक्शन अफसर ने उन्होंने तय किया कि इस कब्रस्तान चो कितनी मिट्टी बचानी चाहिए कितनी नहीं बचानी चाहिए कि यह जानने की भी कोशिश नहीं की थी कि पिंड किड्डा बड़ा सी और इतने किन्ने मुसलमान बुजुर्ग मावां भैन बेटियां कब्र जड़ियां मौजूद ने और अगर चार दिन हो गए इतने भाईचारा बैठा भी इन्होंने समझा बस 20-25 लोग बैठे ने बहुत बड़ा भुलेखा है अगर किसी को पूरे पंजाब के मुसलमान आपस मुतफिक है मुतहद है पंजाब का सरदार पंजाब का हिंदू पंजाब का दलित भाईचारा साढ़े नाल है तुम सू मजबूर कर रहे हो कि पंजाब नू असी पूरे हिंदुस्तान पेश करिए कि अकलियता ना धक्का हो रहा है अगर ये सरकारी अफसर की गुंडागर्दी जारी रही असी सारे एक हाईवे नहीं कित किसी भुलेखा है कि सिर्फ बरनाले ही धरना लगना है भगवंतपुरे कब्रस्तान रोपड़ पंगा पिया पूरे पंजाब जो सबका शाह इमाम मरहूम मौलाना हबीबुर रहमान लुधियानवी गुजरिया पूरे पंजाब कोई टाइम से धरने ला के फिर उन्होंने दसता से भी कब्रस्तान वापस लेना कि असि किसी धक्का करते नहीं तो धक्का असि बर्दाश्त भी नहीं करते की वजह मैं SSP साहब को पूछना चाहना कि गल हो गई इन्नी देर का परचा क्यों नहीं दर्ज होया किसी होर के नाल अगर मामला हो जाए तो हूं तक तो 20-25 मुकदमे हो जाने से भाजड़ पै जानी सी क्यों घट गिणती का खून खून नहीं है साडा खून पानी है असी किराएदार इस मुल्क जे जो मर्जी आ रहे हो अपने तरीके दे नाल काम चल रहा है पंजाब वक्फ बोर्ड के CEO साहब ने सुबह का दो दफा अशेर खान साहब ने मेरे सामने बह के फोन किया उन्होंने की गल हो गई साडा महकमा है साडे मुताहत जेडे अफसरान ने उ मुसलमाना की गल नहीं सुनने लिए तैयार जेड़ा जो दिल कर रहा अपनी मर्जी नाल गुंडागर्दी कर रहा वक्फ बोर्ड के विच कि यह गुंडागर्दी इदा ही चलती रहूगी मैं सिद्धू साहब को कहना चाहना कि घट गिणतियां भी सुनवाई होगी पंजाब च कि नहीं होगी कि आने वाले इलेक्शन च घट गिणतियां ने वोट नहीं पानी क्या सिर्फ एक ही सीट है मलेर कौन ने दी उसके अलावा पूरे पंजाब च मुसलमाना की बैलेंस वोट नहीं है सारी सीटा के उत्ते कि बाकी लोगों की जरूरत नहीं है घट गिणतियां की अजीब तमाशा है कोई अजे इतने वड्डा सीनियर अफसर मौजूद नहीं है चार दिन हो गया टेंट ला के मुसलमान धुप्पे बैठे हुए हैं जी साडे पुरखां दीआं कबरां उखाड़ दित्तियां जी अज हो रहा जी कल हो रहा जी चार रजी दरखास्त की स्टेट वर्सिज मुकदमा दर्ज नहीं होंदा अगर कोई बंदा ना दरखास्त दिंदा तो स्टेट का काम नहीं है कि लॉ एंड ऑर्डर का मसला जो आ जाए तो असीं मुकदमा दर्ज करके कार्रवाई शुरू करिए अजीब बात है अजीब तमाशा है बिल्कुल ही सरकार नूं चाहिए घट्टो घट इन्हां दा परचा देना ही देना जिन्होंने गुंडागर्दी की है जिन्होंने नजायज कब्रस्तान अलाट किया जिन्होंने माइनिंग कराई जिहड़े अफसरां विच मुलव्वस है पिछले चार दिन तो जिहड़ा साडा तमाशा देख रहे इन्हां नूं भी सस्पेंड करना नाल इन्होंने खिलाफ भी कार्रवाई होनी चाहिए क्यों नारे तकबीर अल्लाह हू अकबर नारे तकबीर अल्लाह हू अकबर चार दिन हो गए कोई तमाशा इतने मिनोरिटी डिपार्टमेंट पंजाब कांग्रेस के चेयरमैन साहब का लाइव और रोंद चले गए मैं लाइव उन्होंने वीडियो सुन रहा रो रहे थे तो अपनी सरकार दे अपनी पार्टी के चेयरमैन के आंसू नहीं नजर आए भी बड़ी हैरानी की गल है कुछ लोगों को बचाना चाहते हैं मैं दस देना चाहना कि असी उन्हां चो हां जिन्होंने कभी जमीर का सौदा नहीं किया असी किसी हुकूमत तो अज तक नहीं डरे सच्चाई दे लई खड़े हां असी हमेशा सच्चाई दे लई लड़े हां पंजाब च जद कोई औकड़ आई हुणी किसान अंदोलन चलिया ते किसान अंदोलन च असी मोरे मोरे है नी जी किसान अंदोलन च असी शहादतां नहीं दित्तियां लखां मुसलमाना दा एहतजाज लैके असी उत्थे संघू बार्डर दे उत्ते गए हां शेर खान गए मैं गया उस तों इलावा लिबड़े आले गए हैं पंजाब दे हर पिंड चो मुसलमान उहदे च अंदोलन दे विच शामिल रहे ते फिर की गल होगी कि कब्रस्तान दे उत्ते जे नजायज होगी कदे नहीं परचा दर्ज होया अजे तक मैं तुहानूं सारिआं नूं यकीन दिलाना कि अगर सरकार कार्रवाई नहीं करूगी ते असी डेमोक्रेटिक तरीके नाल जब तक यह परचा नहीं दर्ज हुंदा मुतल्लका अफसरां ते कार्रवाई नहीं हुंदी असी पंजाब दा कोई हाईवे चलन नहीं देवांगे फिर इंशाअल्लाह कल्ले नहीं हैगे इस पिंड दे लोक कल्ले नहीं है और तुसीं देखो जदों असीं निकलांगे ते सर्व धर्मां दे लोक साडे नाल होणगे ये नहीं कि कल्ले मुसलमान भाईचारा सर्व धर्मां दे लोक जेहड़े ने ओह साडे नाल चलणगे इंशाअल्लाह ताला ते मैं तुहानूं मैं इहो कहना चाहुंदा कि आने वाले एक दो घंटे तक देखदे हां असीं कि गवर्नमेंट की करदी है अगर कोई ढुकवी कार्रवाई नहीं हुई तो असी भरा इतने बैठे शेर खान जी मेरे नाल मौजूद ने बटालियन बहादुर जी भी आए हुए ने इंशाअल्लाह ताला ढुकवी कार्रवाई होगी और ये कब्जा अज तो पंजाब वक्फ बोर्ड वालों दवे ना दवे
ਇਹ ਕਬਜ਼ਾ ਅੱਜ ਤੋਂ ਪਿੰਡ ਦੇ ਮੁਸਲਮਾਨਾਂ ਦਾ ਹੈ। ਇਹ ਕਬਰਸਤਾਨ ਸੀ, ਕਬਰਸਤਾਨ ਹੈ ਔਰ ਕਬਰਸਤਾਨ ਹੀ ਰਹੂਗਾ ਇਨਸ਼ਾਅੱਲਾਹ। ਬਸ ਇਹਨਾਂ ਹੀ ਅੱਖਰਾਂ ਦੇ ਨਾਲ ਮੈਂ ਸ਼ੇਰ ਖਾਨ ਜੀ ਨੂੰ ਵੀ ਕਵਾਂਗਾ ਕਿ ਦੋ ਗੱਲਾਂ ਤੁਹਾਡੇ ਨਾਲ ਉਹ ਸਾਂਝੀਆਂ ਕਰਨਗੇ। ਮੈਂਬਰ ਮਨੋਰਟੀ ਕਮਿਸ਼ਨ ਪੰਜਾਬ, ਗੱਲ ਇਸ ਤਰ੍ਹਾਂ ਹੈ ਵੀ ਜੋ ਮਰਹੂਮ ਸ਼ਾਹੀ ਇਮਾਮ ਸਾਡੇ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਵੀ ਜਿਹੜੇ ਹਬੀਬੁਰ ਰਹਿਮਾਨ ਲੁਧਿਆਣਵੀ ਜੋ ਸਾਡੇ ਸ਼ਾਹੀ ਇਮਾਮ ਸੀ, ਅੱਲਾ ਬਖਸ਼ੇ ਉਹਨਾਂ ਨੂੰ, ਉਹਨਾਂ ਨੂੰ ਪਿਆਰੇ ਹੋ ਗਏ। ਉਹਨਾਂ ਦੇ ਬੇਟੇ ਨੇ ਜਿਹੜੇ ਮੌਲਾਨਾ ਉਸਮਾਨ ਸਾਹਿਬ, ਬਜ਼ੁਰਗਾਂ ਦੀਆਂ, ਇਹਨਾਂ ਦੇ ਦਾਦਾ ਜੀ ਦੀਆਂ, ਇਹ ਜਿਹੜੇ ਅੱਜ ਘੱਟ ਗਿਣਤੀ ਦੇ ਲੋਕ ਆਪਾਂ ਮੁਸਲਿਮ ਭਾਈਚਾਰੇ ਦੇ ਬੈਠੇ ਹਾਂ, ਉਹ ਹਾਂਜੀ ਧਵਲਾਨ, ਉਹ ਵੀ ਮੇਰੇ ਨਾਲ ਕਮਿਸ਼ਨ ਚ ਮੈਂਬਰ ਵੀ ਨੇ ਔਰ ਜਿਹੜੇ ਮੌਜੂਦਾ ਮੰਤਰੀ ਨੇ ਬ੍ਰਹਮਿੰਦਰਾ ਜੀ, ਉਹਨਾਂ ਦੇ ਪੀਏ ਵੀ ਨੇ। ਮੈਂ ਦੱਸਣਾ ਚਾਹੁੰਦਾ ਉਹ ਵੀ ਕੱਲ ਦੀ ਸਾਡੀ ਆਪਸ ਦੇ ਵਿੱਚ ਗੱਲ ਚੱਲ ਰਹੀ ਸੀ ਵੀ ਇੱਥੇ ਜਾਣਾ ਹੈ, ਸੋ ਅੱਜ ਮੌਲਾਨਾ ਸਾਹਿਬ ਨਾਲ ਵੀ ਸੁਬਹਾ ਗੱਲ ਹੋਈ ਜਦੋਂ ਤਾਂ ਇਹ ਗੱਲ ਬਣ ਗਈ ਵੀ ਇੱਥੇ ਇਕੱਠੇ ਹੋਣਾ, ਸੋ ਸਾਨੂੰ ਅਸੀਂ ਸਾਰੇ ਲੋਕ ਤੁਹਾਡੇ ਨਾਲ ਆ ਔਰ ਇਨਸ਼ਾਅੱਲਾ ਤਾਲਾ ਜਿਹੜਾ ਕਬਰਸਤਾਨ ਦੀ ਜਗ੍ਹਾ ਆਪਣੇ ਦੀ, ਇਹ ਪਹਿਲਾਂ ਵੀ ਆਪਣੀ ਸੀ ਔਰ ਅੱਲਾ ਚਾਹੇ ਹੁਣ ਵੀ ਆਪਣੀ ਹੈ, ਗਾਹ ਨੂੰ ਵੀ ਆਪਣੀ ਓ ਰਹਿਣੀ ਹੈ। ਚਾਹੇ ਇਹਦੇ ਲਈ ਤੁਹਾਨੂੰ ਹੁਣ ਦੱਸਿਆ ਮੌਲਾਨਾ ਨੇ ਵੀ ਚਾਹੇ ਫਿਰ ਇਹਦੇ ਲਈ ਸਾਨੂੰ ਪਿਆਰ ਨਾਲ, ਚਾਹੇ ਫਿਰ ਇਹਦੇ ਨਾਲ ਧਰਨਾ ਲਾਇਆ ਜਾਣ ਪੈ ਜੇ, ਉਹ ਵੀ ਲਾ ਲਾਂਗੇ, ਪੂਰੇ ਪੰਜਾਬ ਚ ਲਾਵਾਂਗੇ ਔਰ ਪਰ ਸ਼ਾਂਤੀਪੂਰਵਕ ਲਾਵਾਂਗੇ, ਪਰ ਅੱਲਾ ਚਾਹੇ ਐਸੀ ਕੋਈ ਨੌਬਤ ਨਹੀਂ ਆਣੀ। ਜੇਕਰ ਵਕਫ ਬੋਰਡ ਵਾਲੇ, ਮੈਂ ਸਮਝਦਾ ਵੀ ਜਿਹੜਾ ਵਕਫ ਬੋਰਡ ਹੈ ਉਹ ਮਲਕੀਤੀ ਹੈ ਸਾਡੇ ਮੁਸਲਮਾਨ ਭਰਾਵਾਂ ਦੀ। ਵਕਫ ਬੋਰਡ ਕਿਹਦਾ ਹੁੰਦਾ ਹੈ? ਉਹ ਮੁਸਲਮਾਨਾਂ ਲੋਕਾਂ ਲਈ ਹੁੰਦਾ ਨਾ। ਜੇਕਰ ਉਹ ਹੁਣ ਆਪਣਾ ਜਿਹੜਾ ਕਰਿਆ ਉਹ ਸਾਡੇ ਬੰਦਿਆਂ ਦੀ ਗੱਲ ਪਾਉਣ ਲੱਗਿਆ ਹੋਇਆ, ਮੈਂ ਸਮਝਦਾ ਵੀ ਬੜੀ ਮਾੜੀ ਗੱਲ ਹੈ ਇਹ ਵੀ ਜੇ ਕਰਿਆ ਤੁਸੀਂ ਜਗ੍ਹਾ ਤੋਂ ਮਿੱਟੀ ਤੁਸੀਂ ਚੁਕਾਈ, ਸਾਰਾ ਕੁਝ ਤੁਸੀਂ ਕਰਿਆ, ਤਾਂ ਹੁਣ ਤੁਸੀਂ ਗੱਲ ਸਾਡੇ ਬੰਦੇ ਜਿਹੜੇ ਉਰੇ ਰਹਿਣ ਵਾਲੇ ਜਿਨ੍ਹਾਂ ਨੇ 20-50 ਬੰਦਿਆਂ ਨੇ ਜੇ ਕਿਤੇ ਰਹਿਣ ਜੋਗੇ ਰਹਿਣ ਬਸੇਰਾ ਬਣਾ ਲਿਆ, ਹੁਣ ਤੁਸੀਂ ਉਹਨਾਂ ਦੇ ਗੱਲ ਪਾਉਣ ਲੱਗੇ ਹੋ, ਤਾਂ ਇਹ ਗੱਲ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਊਗੀ। ਤਾਂ ਸਾਰਿਆਂ ਨੂੰ ਸਾਨੂੰ ਚਾਹੀਦਾ ਵੀ ਆਪਾਂ ਜਿਸ ਤਰ੍ਹਾਂ ਵੀ ਮੌਲਾਨਾ ਸਾਹਿਬ ਨੇ ਹੁਣ ਕਿਹਾ, ਆਪਾਂ ਇਹਨਾਂ ਦੇ ਹਾਂ ਦੇ ਵਿੱਚ ਹਾਂ ਦਾ ਨਾਰਾ ਮਾਰੀਏ। ਬਾਕੀ ਸਾਡੇ ਨਾਲ ਸਿਆਣੇ ਲੋਕ ਵੀ ਹੈਗੇ, ਬਹਾਦਰ ਖਾਨ ਜੀ ਵਰਗੇ ਜਿਹੜੇ ਸੂਝਵਾਨ ਨੇ, ਜਿਨ੍ਹਾਂ ਜਿੰਨੀ ਸਾਡੀ ਉਮਰ ਹੈ, ਜਿਨ੍ਹਾਂ ਦਾ ਇੰਨਾ ਕੁ ਤਜਰਬਾ ਹੈ, ਮੈਂ ਸਮਝਦਾ ਉਹ ਸਾਡੇ ਨਾਲ ਨੇ, ਆ ਹੁਣ ਵੀ ਨਾਲ ਆਏ ਨੇ, ਤਾਂ ਅਸੀਂ ਸਾਰੇ ਤੁਹਾਡੇ ਨਾਲ ਆ। ਇਹਨਾਂ ਅੱਖਰਾਂ ਦੇ ਨਾਲ ਮੈਂ ਬਹਾਦਰ ਖਾਨ ਜੀ ਨੂੰ ਵੀ ਬੇਨਤੀ ਕਰੂੰਗਾ ਵੀ ਦੋ ਸ਼ਬਦ ਇਹਨਾਂ ਨਾਲ ਸਾਂਝੇ ਕਰੇ ਜਾਣ, ਕਿਉਂਕਿ ਉਹਨਾਂ ਦਾ ਪਰਿਵਾਰਕ ਬੰਦੇ ਵੀ ਇੱਥੇ ਰਹਿੰਦੇ ਨੇ। ਐਸ ਪੀ ਇੱਕ ਮਿੰਟ ਕਰ ਲਓ ਗੱਲ, ਫਿਰ ਆਪਾਂ ਗੱਲ ਕਰਦੇ। ਚਲੋ ਬਾਤ, ਚਲੋ ਬਾਈ ਇੱਕ ਮਿੰਟ ਪਿੱਛੇ ਹੋ ਜਾਣਾ ਕੀ ਬਹਾਦਰ ਖਾਨ ਜੀ ਦੁਬਲਾਨ ਮੈਂਬਰ ਨੇ ਕਮਿਸ਼ਨ ਦੇ, ਤੇ ਸਾਡੇ ਸ਼ਾਹੀ ਇਮਾਮ ਨੇ ਪੰਜਾਬ ਇਸ ਮਸਲੇ ਚ ਹੀ ਅੱਜ ਮਸਲਾ ਤਾਂ 3-4 ਦਿਨ ਤੋਂ ਜਾਣਦੇ ਹਾਂ, ਤੁਹਾਨੂੰ ਪਤਾ ਹੋਣਾ। ਤੁਹਾਨੂੰ ਤਾਂ ਬਸ ਇਹ ਬੇਨਤੀ ਹੈ ਵੀ ਇਹਨਾਂ ਨੇ ਮੁਕੱਦਮਾ ਕਦੇ ਨਹੀਂ ਦਰਜ ਕੀਤਾ ਹੈ। ਕੀ ਗੱਲ ਹੋਈ ਮੁਕੱਦਮਾ ਨਹੀਂ ਦਰਜ? ਕੱਲ੍ਹ ਤੋਂ ਮੈਂ ਆਏ ਸੀਗਾ ਇੱਥੇ ਖਾਲਸਾ ਦੇ ਸੀਗੇ, ਅਤੇ ਉਹ ਇੱਥੇ ਜਿਹੜੀ ਮੈਡਿੰਗ ਚੱਲ ਰਹੀ ਹੈ, ਜਿਹੜੀ ਜਿਹੜੀ ਇੱਥੇ ਚੱਲ ਰਹੀ ਸੀਗੀ, ਉਹ ਤਾਂ ਭਰਵਾਤੀ ਕਰਾਈ ਚੁੱਕੀ, ਜਿਹੜਾ ਵੀ ਚੱਲ ਰਿਹਾ ਸੀ ਉਹ ਤਾਂ ਭਰਵਾਤਾ, ਅਤੇ ਔਰ ਉਹਨਾਂ ਵੱਲੋਂ ਸਾਡੀ ਦਰਖਾਸਤ ਵੀ ਮਿਲੀ ਜਿਹੜੇ ਹੈਗੇ ਆਗੇ ਡੀ ਸੀ ਸਾਹਿਬ ਨਾਲ, ਡੀ ਸੀ ਉੱਪਰ ਵੀ ਸਾਡੀ ਗੱਲ ਚੱਲ ਰਹੀ। ਦੇਖੋ ਗੱਲ ਇਹ ਹੈ ਕਿ ਇਹ ਮਸਲਾ ਲਾਅ ਐਂਡ ਆਰਡਰ ਦਾ, 4 ਦਿਨ ਹੋ ਗਏ ਮੁਕੱਦਮਾ ਨਹੀਂ ਹੋਇਆ। ਕੱਲ੍ਹ ਅਸੀਂ ਸਰਹੰਦ ਫਸੇ ਹੋਏ ਸੀਗੇ, ਉੱਥੇ ਦਿੱਲੀ ਐਸ ਪੀ ਨੇ ਕਿਸੇ ਨਾਲ ਬਦਤਮੀਜ਼ੀ ਕੀਤੀ ਸੀ, ਲੇਕਿਨ 4 ਦਿਨ ਬਾਅਦ ਅੱਜ ਮੈਂ ਆਇਆ, ਪਤਾ ਲੱਗਿਆ ਜੀ ਬੱਚੇ ਨਹੀਂ ਹੋਏ ਅਜੇ ਤੱਕ। ਡੀ ਸੀ ਸਾਹਿਬ ਦਾ ਡਿਪਾਰਟਮੈਂਟ ਅਲੱਗ ਹੈ, ਮਾਈਨਿੰਗ ਵਾਲਾ ਕੁਛ ਕਰਦਾ ਰਹੇਗਾ, ਹੁਣ ਅਗਰ ਇੱਥੇ ਹਾਲਾਤ ਖਰਾਬ ਹੋ ਜਾਣ ਤਾਂ ਉਹਦੀ ਜ਼ਿੰਮੇਵਾਰੀ ਕਿਆ ਹੈ? ਜਿਹੜੇ ਪਿੰਡ ਦੇ ਮੁਸਲਮਾਨ ਨੇ ਘੱਟੋ ਘੱਟ ਉਹਨਾਂ ਦੀ ਦਰਖਾਸਤ ਲੈ ਕੇ, ਜਿਹਨਾਂ ਨੂੰ ਕਹਿੰਦੇ ਪਹਿਲਾਂ ਮੁਕੱਦਮਾ ਤਾਂ ਦਰਜ ਹੋਏ, ਬਾਅਦ 'ਚ ਤਫਤੀਸ਼ ਤਾਂ ਕਰਨੀ, ਜੋ ਇਨਕੁਆਇਰੀ ਅਫਸਰ ਆਈਏ ਕਹੂਗਾ ਉਹ ਕਰ ਦੇਗਾ। ਹੁਣ ਜਿਹੜੀ ਕਬਰਾਂ ਦੀ ਬੇਅਦਬੀ ਹੋਈ ਹੈ, ਬੇਅਦਬੀ ਦਾ ਮੁਕੱਦਮਾ ਤਾਂ ਬਣਦਾ ਨਾ, ਇਹਨਾਂ ਨੇ ਬੇਅਦਬੀ ਦਾ ਮੁਕੱਦਮਾ ਵੀ।
ਦੇਖੀ ਹੋਣੀ ਹੱਡੀਆਂ ਤੁਸੀਂ ਕਿਸ ਤਰ੍ਹਾਂ ਮੈਂ ਘਰ ਆਇਆ ਬੇਅਦਬੀ ਦਾ ਮੁਕੱਦਮਾ ਮੈਂ ਕੀ ਦੱਸਦਾ ਬੇਅਦਬੀ ਦਾ ਮੁਕੱਦਮਾ ਬਣਦਾ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਮੁਕੱਦਮਾ ਬਣਦਾ ਕਿਉਂਕਿ ਇਹਦੇ ਨਾਲ ਇੱਥੇ ਜੇ ਧਾਰਮਿਕ ਉਨਮਾਦ ਉੱਠ ਖੜੇ ਲੋਕ ਕੱਟੇ ਉਹਨਾਂ ਨੇ ਅੱਜ 50 ਨੇ ਕੱਲ੍ਹ ਨੂੰ 100 ਨੇ ਪਰਸੋਂ ਨੂੰ 1000 ਨੇ ਕੱਲ੍ਹ ਦਾ ਪੂਰੇ ਪੰਜਾਬ ਤੋਂ ਮੁਸਲਮਾਨਾਂ ਦੇ ਫੋਨ ਆ ਰਹੇ ਵੀ ਕੀ ਗੱਲ ਹੋ ਗਈ ਕੀ ਕਰਨਾ ਸੰਭਾਲਣਾ ਔਖਾ ਹੋ ਜੂਗਾ ਪ੍ਰਸ਼ਾਸਨ ਵਾਸਤੇ ਠੀਕ ਆਪਾਂ ਕਰਦੇ ਇਹਦਾ ਤੁਸੀਂ ਇਮੀਡੀਏਟਲੀ ਮਤਲਬ ਤੁਸੀਂ ਇਹ ਮੁਕੱਦਮੇ ਦਰਜ ਕਰੋ ਜੋ ਵੀ ਇਹਦੇ ਤੇ ਮੁਕੱਦਮਾ ਹੁਣ ਪਰਚਾ ਨਾਲ ਨਾਲ ਸਾਰੇ ਲੋਕ ਬੋਰਡ ਤੇ ਬਣਦਾ ਵਕਫ ਬੋਰਡ ਤੇ ਪੰਜਾਬ ਵਕਫ ਬੋਰਡ ਤੇ ਮੁਕੱਦਮਾ ਬਣਦਾ ਜੇ ਕਬਰਸਤਾਨ ਉਹਨਾਂ ਨੇ ਕਿਉਂ ਦਿੱਤਾ ਲੀਜ਼ ਤੇ ਜਦੋਂ ਕਿ ਕਬਰਸਤਾਨ ਹੈ ਕਿਉਂ ਇਹਦੀ ਮਾਈਨਿੰਗ ਕਰਵਾਈ बिलकुल भी इस गल झुठला नहीं सकते लीज ते दे सकदा बोर्ड ओनू हक है पर गल ए है भी जिथे कब्रस्तान चो मिट्टी पट्टी जा रही है साडे बजुर्गां दीआं जिहड़ियां हड्डियां तक देखो बाहर तुसी आप देखिया सो इन्नी की बेनती है भी तुसी सर एदे ते जिहड़ी बनदी कारवाई है प्लीज एदा परचा दर्ज करो मैं वो जिहड़ा लीज एग्रीमेंट सीगा मैं वो आप देखिया सी उहदे विच इह गल दा मेंशन है कि जिहड़ा इह जिहड़ा जिन्हां नूं लीज ते मिली एग्रीमेंट दे विच इह गल दा मेंशन है कि उहदे विच इह लेवल अप कर सकदे है ते उहनूं सेल नहीं कर सकदे मिट्टी नूं मैं वही पढ़दा कर रहा सी एदा नहीं है कि मैं शासन कुछ नहीं कर रहा है पड़ताल करेंगे किसी से पर्चा होएगा जायज पर्चा जिथे कवर आ गई उथे कोई ओनू लेबल नहीं कर सकते चाहे कवर उची है चाहे नीवी है कवर कवर तीन बंदियां ते मुकदमा दर्ज करो इंक्वायरी जो होगी जो बेकसूर होगा कढ दांगे कसूरवार होगा तो पर्चा ठीक है असीं इह नहीं कहिंदे वी वक्फ बोर्ड नूं बचाओ जिन्हें ओह दित्ते आ जिहड़ा बंदा जिहड़ा बंदा कसूरवार है कोई मेरा वक्फ बोर्ड ते मेरा आपदा प्यारा साडा वी आपदा वी कुछ नहीं करदा वी कुछ मैं वो एक जिहड़ी कार्रवाई बनते मैं जिहड़ा मैं किसी दा कोई किसी तरीके किसी तरीके दा कोई प्रेशर नहीं है मैं पड़ताल कर रहा सीगा वो करके जिहड़ा वी पर्चा होगा वो कानूनी कार्रवाई होगी तुसीं बेफिक्र रहो असीं इत्थे इदां दा कुछ नहीं है मेरे ते किसी ने कोई प्रेशर कीता है कोई फोन कीता है इदां कुछ नहीं इदां बिल्कुल इम्पार्शियल इंक्वायरी हुई एफआईआर भी हुई जुमे की नमाज होने ढाई ਇਹ ਪਰਚਾ ਕਰਦੇ ਠੀਕ ਹੈ ਨਹੀਂ ਤਾਂ ਮੈਂ ਤੁਹਾਨੂੰ ਯਕੀਨ ਦਿਲਾਨਾ ਪੂਰਾ ਨੈਸ਼ਨਲ ਹਾਈਵੇ ਹਰ ਸ਼ਹਿਰ ਚ ਹੋਣੀ 2 ਵਜੇ ਇਨਸ਼ਾਅੱਲਾ ਤਾਲਾ ਬੰਦ ਹੋ ਜਾਊਗਾ ਮੈਂ ਤੁਹਾਨੂੰ ਦੱਸ ਰਿਹਾ ਬਾਅਦ ਚ ਮੁੱਖ ਮੰਤਰੀ ਮੈਨੂੰ ਕੁਝ ਕਹੇ ਮੈਂ ਤਾਂ ਕਹੂੰਗਾ ਤੁਸੀਂ ਮਿਲੇ ਸੀ ਐਡੀਸੀ ਆਏ ਡੀਸੀ ਨੂੰ ਮੈਂ ਫੋਨ ਕੀਤਾ ਕਹਿੰਦਾ ਮੈਂ ਐਡੀਸੀ ਭੇਜੀ ਸਾਨੂੰ ਤਾਂ ਇਸ ਗੱਲ ਦਾ ਦੁੱਖ ਹੈ 4 ਦਿਨ ਤੋਂ ਬੇਅਦਬੀ ਹੋਈ ਹੈ ਬਾਅਦ ਚ ਇਨਕੁਆਇਰੀ ਹੁੰਦੀ ਰਹੂਗੀ ਕਿਤੇ ਹੋਰ ਹੋ ਜਾਵੇ ਦੇਖੋ ਕਿ ਕਦਮ ਹੋ ਜਾਂਦਾ ਇੱਕ ਵਾਰੀ ਪਰਚਾ ਦਰਜ ਕਰੋ ਤੋਂ ਬਾਅਦ ਇਨਕੁਆਇਰੀ ਬਾਅਦ ਚ ਹੋਵੇ ਨਹੀਂ ਮੰਨਦਾ ਬਾਅਦ ਤੁਸੀਂ ਆ ਜਾਂਦੇ ਹੋ ਸਾਡਾ ਨਾ ਅਸੀਂ ਉਰੀ ਬੈਠੇ ਹਾਂ ਜੁਮੇ ਦਾ ਟਾਈਮ ਹੋਣ ਵਾਲਾ ਉਹੀ ਕਰਦੇ ਹਾਂਜੀ ਬੜੀ ਬੜੀ ਮਿਹਰਬਾਨੀ ਪੰਜਾਬ ਦਾ ਇਹਨਾਂ ਦੇ ਬਿਆਨ ਦੀ ਅੱਜ ਵੇਟ ਹੋ ਰਹੀ ਹੈ ਜੁਮੇ ਦੇ ਟਾਈਮ ਐਲਾਨ ਹੋਣਾ ਹੈ ਅੱਜ ਹੀ ਓਕੇ ਕੋਈ ਨਹੀਂ ਜੁਮੇ ਦੇ ਕਹਿ ਰਿਹਾ ਹਾਂ ਠੀਕ ਹੈ ਸ਼ੁਰੂ ਕਰਾ ਦਿਓ ਤੁਸੀਂ ਕੰਮ ਕਰਾ ਦਿਓ ਮੁਸਲਮਾਨ ਭਾਈਚਾਰੇ ਤੱਕ ਕਾਲ ਇਹਨਾਂ ਨੇ ਕੀ ਕਰਨੀ ਹੈ ਜੁਮੇ ਵੇਲੇ ਤੁਸੀਂ ਪਰਚਾ ਦਰਜ ਕਰੋ ਠੀਕ ਹੈ ਜੀ ਬੁਲਾਣਾ ਤੁਸੀਂ ਨਾ ਉਹਨਾਂ ਨੂੰ ਮਾਹੌਲ ਸ਼ਾਂਤ ਰਹੇ ਸਰਦੇ ਪਰਚੇ ਕਰਾਉਣ ਵਾਲੇ ਉਹਨਾਂ ਨੂੰ ਬੁਲਾਓ ਉਹ ਇੰਸਪੈਕਟਰ ਵੀ ਕੁਰਸੀ ਲਾਓ ਭਾਈ ਕੁਰਸੀ ਮੁੰਡਾ ਚੜ੍ਹ ਗਿਆ ਆ ਬੈਠਾ ਜੀ ਹੈਗਾ ਜੀ